लोकसभा हलका अमृतसर तो कांग्रेस के उम्मीदवार गुरजीत सिंह गौशला के हक विच फोकल पॉइंट विखे साबका कौंसलर रंजन अग्रवाल की अगवाई हेठ चोन मीटिंग की गई। इस मौके से लोकसभा चोणों में सरदार औजला के समर्थन का ऐलान किया गया। सरदार औजला ने व्यापारियों दी मुश्किलां भी सुनिया। इस मौके पर कमल अग्रवाल, भूपेंद्र खोसला, समीर कुमार, हरजीत सिंह, नवल अग्रवाल समेत वड्डी गिनती च लोग मौजूद सन। बड़ी खुशी दी गल है साडे विच साडे महान योग श्री गुरजीत सिंह जी औजला जिहड़े जे साडे प्रेजेंट एमपी ने और फ्यूचर भी साडे एमपी आ ने, क्योंकि तुहाडे लोकां दे उत्साह दे नाल पता लगदा है कि औजला साहब नूं आपां किन्नी उम्मीद दिवाउणी आ। मैं औजला साहब का बहुत बहुत धन्यवादी हाँ कि उन्होंने अपना कीमती टाइम कढ़िया। कि रंजन जी, परमात्मा ने वाहेगुरु ने ऐसी कृपा करनी है और मैं थोड़ा ही कदा वादा करता कि जदों भी मैं एम पी बन के पार्लियामेंट जो जाके वापस अमृतसर आवांगा तो सब तो पहलों अमृतसर का लोकल इंडस्ट्रियल बोर्ड मैं कायम कराँगा। और थोड़ा मेरा वादा कि और कोई भी पोलीटिकल आदमी और मैंबर नहीं होएगा और अमृतसर की इंडस्ट्री के इंडस्ट्रीज के ट्रेडर के व्यापारी और मैंबर होंगे और उन्होंने चेयरमैन सरदार गुरजीत सिंह औजला जी होंगे। तो जरूर है सानू सारे एक सैकुलर पार्टी कांग्रेस पार्टी जिदी नुमाइंदगी राहुल गांधी जी कर रहे हैं। मीडिया ने एक भुलेखा बना छड़िया कि राहुल गांधी जी शायद प्रधानमंत्री नहीं बनेंगे, नरेंद्र मोदी आ रहा है। ये बिल्कुल भुलेखा तौर कपैसिटी उन्हें हैगी, मैं काम करने का मौका मिलया, मैं काम उन्होंने किया और इमानदारी ने तुम दस रहा जिन्ना वधिया वह बंदा सुनता तो जिनी वह गल समझदा है। जे सही अलंकण करोगे तो नरेंद्र मोदी वो मुकाबले 10% भी नहीं जाएगा। मजदूरों को भी बेनती है कि तुम अपने भैन भरावों भी क्यों, तुम भी अपने भैन भरावों क्यों। एक मैं छोटा जहा नुकता दे देना जिदा मन बन जाए, वैसे तो सारे का बनेगा जो हाजिर जो मैं यकीन है, पर फिर भी कोशिश करो मोबाइल फोन अपना फड़ के सवेरे चाह के बह के 15-15, 20-20 फोन खड़का शुरू कर दौ भैन भरावान। तो मेरा ख्याल है वोट की कोई कसर नहीं रहनी, वाधू वोट पेगी। तो कहते ये ना सोचो भी हर बन्ने माहौल बनया यार जेते ने जाना है ये किनू तुरै फिरता, दो नाम ही पावे की फर्क पैंदा। नहीं ये सोचो कि मेरी वोट करके गुरजीत रह ना जाए, जो हम मन बनाया ही हाँ तो उन्होंने कंप्लीट जरूर कर लेना, ये जरूर सोचो। लोकसभा हलका अमृतसर तो कांग्रेस के उम्मीदवार गुरजीत सिंह गौशला के समर्थन च विधानसभा हलका केंद्रीय दी वार्ड नंबर 18 च चोन मीटिंग कराई गई। सिक्ख्या मंत्री ओम प्रकाश सोनी मुख्य मेहमान सन। उन्होंने संबोधन करदिया लोगों को अपील की है कि कांग्रेस को वोट देन। कौंसलर विकास सोनी, कौंसलर ताहिर शाह, सलीम शाह समेत कई लोग मौजूद सन। कि आप जी पता है जदों भी युवा कौंसलर ताहिर शाह जी श्री सोनी साहब जी सम्मानित, तो मैं बेनती करने लिए हाजिर होया 19 तारीख वाले दिन ताडियां वोटां नाल मैंबर पार्लीमेंट चुन के पार्लीमेंट जी जाना है। सो फैसला तुम करना है। एक बने साड़ी कांग्रेस हाई कमान ने साडे सिटी कौंसलर गुरजीत सिंह औजला जी को ताबी सेवा लिए भेजा दोबारा। दूसरे बने बीजेपी अकाली दल के कैंडीडेट हरदीप पुरी जी, जिन्हों का नाम मैंने मेरा तुम पहले तो कहीं सुनिया नहीं होना। सो दिल्ली आए ने इलेक्शन लड़न। सो तुम वेखना कि किहड़े कैंडीडेट को किहड़ी पार्टी को हिंदुस्तान की पार्लीमेंट में भेजना है। सो भाओ जदों तक पार्टियां का सवाल है, कांग्रेस पार्टी जिहदा इतिहास बड़ा पुराना है। शहाटा विखे कांग्रेस के उम्मीदवार गुरजीत सिंह गौशला के हक में चोन सभा की गई, जिस विच लोगों तो कांग्रेस के हक च समर्थन मंगया गया। सरदार औजला ने आख्या कि हल्के के संपूर्ण विकास के वचनबद्ध हैं और वह लोगों दी मुश्किलों की आवाज संसद में चुकनगे। ऐसे लोग उन्होंने जेतू बना। चेयरमैन और विधायक डॉक्टर राजकुमार ने लोगों को अपील की है कि कांग्रेस को वोट देन। साबका कौंसलर जुगल किशोर शर्मा, कौंसलर सकत्तर सिंह बब्बू, साबका कौंसलर अश्विनी पप्पू, सतीश बल्लू समेत वड्डी गिनती च लोग मौजूद सन।
जीवेगा, ये तुहाडे वास्ते मरेगा, ये तुहाडी मिट्टी ना बनिया होया ये इंसान आ, ते तुहाडे प्यार दे नाल पलिया होया ये इंसान आ, तुहाडे दिन रात सेवा करेगा। असी सारे ही रल के, क्योंकि ये अमृतसर दी धरती आ, ये अमृतसर दी नगरी आ, ते अमृतसर दे लोक कदी भी अमृतसर नू बाहर दे लोकां नू बर्दाश्त नहीं करदे। गुरु साहब पहले फैसला किया सी, मैं अपनी सूझबूझ दे नाल नौजवान खड़े ने, तुहाडे ते बहुत वड्डी जिम्मेवारी अगले बन्ने दी दित्ती। सब तो वध पार्लीमेंट तुहाडी आवाज बुलंद कीती, सब तो वध बार इतिहासिक है हिस्ट्री है, तुसीं खोल के देख सकते। किसे मैंबर पार्लीमेंट ने अमृतसर दीआं मुश्किलां नू पार्लीमेंट दे विच रखिआ, चाहे बार्डर दी होवे, किसानां दी होवे, नौजवान दी, बेरोजगार दी होवे, एजुकेशन दी होवे। साढ़े नाल स्पेशल इकोनॉमिक जोन इंडस्ट्री एरिया होंदा सी, ज्यादा सारा खत्म हो गया, इहदी आवाज पार्लीमेंट बुलंद कीती। सारा दुख सुख जानदे आ, हर चीज नू समझदे आ, इत्थों दी नब्ज समझदे आ अमृतसर दी, और ये अज तुसीं तगड़े हो के फैसला करके जाणा आ। वोटां पाउणियां वी ने, ते वोटां पाउणियां ने तुहाडा दास पंज साल जिद्दां कि दो साल सेवा कीती है, उह तों दूनी स्पीड दे नाल सेवा करांगे। ਸਿੱਖਿਆ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਫਤਿਹ ਸਿੰਘ ਕਲੋਨੀ ਵਿਖੇ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਗੋਸ਼ਲਾ ਦੇ ਹੱਕ 'ਚ ਚੋਣ ਸਭਾ ਨੂੰ ਸੰਬੋਧਨ ਕੀਤਾ ਅਤੇ ਲੋਕਾਂ ਨੂੰ ਕਾਂਗਰਸ ਦੀਆਂ ਨੀਤੀਆਂ ਬਾਰੇ ਜਾਗਰੂਕ ਕੀਤਾ। ਉਹਨਾਂ ਲੋਕਾਂ ਨੂੰ ਸਰਦਾਰ ਔਜਲਾ ਨੂੰ ਸਮਰਥਨ ਦੀ ਅਪੀਲ ਕੀਤੀ। ਕਾਂਸਲਰ ਵਿਕਾਸ ਸੋਨੀ ਸਮੇਤ ਵੱਡੀ ਗਿਣਤੀ 'ਚ ਲੋਕ ਮੌਜੂਦ ਸਨ। उन्नी तरीक वाले दिन ताड़िया वोटर नाल मैंबर पार्लीमेंट से चुन के जाना पार्लीमेंट, तो साड़ी पार्टी ने हाईकमान ने पुराने साडे कैंडीडेट जेड़े आज तो दो साल पहले जिता के तुसीं भेजे सन पार्लीमेंट, ਉਹਨਾਂ ਨੂੰ ਦੁਬਾਰਾ ਤੁਹਾਡੀ ਸੇਵਾ ਲਈ ਟਿਕਟ ਦੇ ਕੇ ਤੁਹਾਡੇ ਕੋਲ ਦੁਬਾਰਾ ਭੇਜਿਆ। ਸੋ ਮੈਂ ਇੱਕ ਬੇਨਤੀ ਕਰਨਾ ਹੈ, ਮੇਰੇ ਤੋਂ ਪਹਿਲਾਂ ਪ੍ਰਧਾਨ ਜੀ ਨੇ ਤੁਹਾਨੂੰ ਬੜੇ ਵਿਸਥਾਰ ਨਾਲ ਦੱਸਿਆ, ਕੈਂਡੀਡੇਟ ਦੋਵਾਂ ਦਾ ਮੁਕਾਬਲਾ, ਇੱਕ ਕੈਂਡੀਡੇਟ ਤੁਹਾਡਾ ਆਪਣਾ ਆਮ ਪਾਰਟੀ ਦਾ ਜਿਹਨੂੰ ਤੁਸੀਂ ਪਿਆਰ ਕਰਦੇ ਹੋ, ਸਾਡਾ ਕੈਂਡੀਡੇਟ ਮੇਰਾ ਉਹ ਕੈਂਡੀਡੇਟ ਸਾਡੀ ਪਾਰਟੀ ਦਾ ਕਹਿੰਦੇ ਕਿ ਅਸੀਂ ਦੋਵਾਂ ਢਾਈਆਂ ਸਾਲਾਂ ਬਾਅਦ ਫਿਰ ਲੋਕਾਂ ਕੋਲ ਵੋਟਾਂ ਲੈਣੀਆਂ ਨੇ, ਲੋਕਾਂ ਦੇ ਦਰਬਾਰ 'ਚ ਜਾਣਾ, ਅਤੇ ਜੇ ਕਰਾਂਗੇ ਕੱਖ ਨਾ ਤਾਂ ਦੂਜੀ ਵਾਰ 'ਤੇ ਲੋਕ ਲਾ ਕੇ ਨਹੀਂ ਲੱਗਣ ਦਿੰਦੇ। ਸੋ ਇਸ ਕਰਕੇ ਹਰ ਲੀਡਰ ਨੂੰ ਕੰਮ ਕਰਨੇ ਚਾਹੀਦੇ ਨੇ, ਇਮਾਨਦਾਰੀ ਨਾਲ ਕਰਨੇ ਚਾਹੀਦੇ। ਉਮੀਦਵਾਰ ਸਾਡੇ ਮੇਰਾ ਬੇਟਾ ਹੀ ਆਵੇ, ਉਹਨੂੰ ਮੈਂ ਉਂਗਲ ਲਾ ਕੇ ਸਿਆਸਤ 'ਚ ਲਿਆਂਦਾ ਸੀ, ਕੌਂਸਲ ਬਣਾਇਆ, ਬੜੀ ਉਹਨੇ ਮਿਹਨਤ ਕੀਤੀ ਸੀ, ਸਟੇਜਾਂ ਲਾਉਂਦਾ ਹੁੰਦਾ ਸੀ, ਸੋ ਮਿਹਨਤ ਕਰਦਾ ਸੀ, ਕਾਉਂਸਲ ਨੂੰ ਟਿਕਟ ਦਿੱਤੀ ਜਿਸ ਤਰ੍ਹਾਂ ਵਿਕਾਸ ਨੂੰ ਦਿੱਤੀ ਹੈ। ਗੁਰੂ ਨਾਨਕਪੁਰਾ ਵਿਖੇ ਕਾਂਗਰਸ ਉਮੀਦਵਾਰ ਗੁਰਜੀਤ ਸਿੰਘ ਗੋਸ਼ਲਾ ਦੇ ਹੱਕ ਵਿੱਚ ਚੋਣ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਲੋਕਾਂ ਨੂੰ ਕਾਂਗਰਸ ਦੀਆਂ ਲੋਕਪ੍ਰਿਯ ਨੀਤੀਆਂ ਬਾਰੇ ਜਾਗਰੂਕ ਕੀਤਾ ਗਿਆ ਅਤੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਹਲਕੇ ਦੇ ਸੰਪੂਰਨ ਵਿਕਾਸ ਲਈ ਕਾਂਗਰਸ ਨੂੰ ਵੋਟ ਦੇਣ। ਚੇਅਰਮੈਨ ਅਤੇ ਵਿਧਾਇਕ ਡਾਕਟਰ ਰਾਜ ਕੁਮਾਰ ਨੇ ਵੀ ਵਿਚਾਰ ਸਾਂਝੇ ਕੀਤੇ। ਸਾਬਕਾ ਵਿਧਾਇਕ ਜੁਗਲ ਕਿਸ਼ੋਰ ਸ਼ਰਮਾ, ਸਾਬਕਾ ਕੌਂਸਲਰ ਅਸ਼ਵਨੀ ਪੱਪੂ, ਸਾਬਕਾ ਕੌਂਸਲਰ ਭਾਵਨਾ, ਅਨੂਪ ਸ਼ਰਮਾ ਸਮੇਤ ਕਈ ਲੋਕ ਮੌਜੂਦ ਸਨ। ਐਕਸਰੇ ਮਸ਼ੀਨ ਵੋਟ ਅੰਮ੍ਰਿਤਸਰ ਵਾਲਿਆਂ ਨੇ ਅੰਮ੍ਰਿਤਸਰ ਨੂੰ ਪਾਉਣੀ ਹੈ, ਵੋਟ ਦਿੱਲੀ ਨੂੰ ਨਹੀਂ ਪੈਣੀ। ਪੁਰੀ ਸਾਹਿਬ ਵੋਟ ਤਾਂ ਨਹੀਂ ਪੈਣੀ, ਤੁਹਾਨੂੰ ਟਿਕਟ ਟੁਕਟ ਲੈ ਕੇ ਦੇ ਸਕਦੇ ਜਹਾਜ਼ ਝੂਜ ਦੀ ਜੇ ਜਾਣਾ ਹੋਊਗਾ। ਬਟਨ ਨੰਬਰ ਹੈ 3, ਮੋਹਰਾਂ ਲਾ ਕੇ ਕਾਮਯਾਬ ਕਰਿਓ। ਔਰ ਤੁਹਾਨੂੰ ਵਾਅਦਾ ਕਰਦਾ ਹਾਂ ਕਿ ਹੋਰ ਤਾਂ ਮੈਨੂੰ ਪੁਰੀ ਸਾਹਿਬ ਕੋਲ ਕੁਝ ਮਿਲਣਾ ਨਹੀਂ ਗਾ। ਐਮਪੀ ਲੈਂਡ ਆਉਂਦਾ ਪੁਰੀ ਸਾਹਿਬ ਨੂੰ 5 ਕਰੋੜ ਦਾ, ਮੈਂ ਡਾਕਟਰ ਸਾਹਿਬ ਨੂੰ ਕਹਿਤਾ ਵੀ ਉਹ ਤੈਨੂੰ ਹੁਣ ਅੰਮ੍ਰਿਤਸਰ ਦੇਣਾ, ਤਗੜੇ ਹੋ ਕੇ ਵੋਟਾਂ ਪਾਓ, ਅਸੀਂ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣੀ, ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣਾ, ਆਪਾਂ ਸਾਰੇ ਕੈਪਟਨ ਅਮਰਿੰਦਰ ਸਿੰਘ ਦੇ ਹੱਥ ਮਜ਼ਬੂਤ ਕਰਨੇ ਆ, ਡਾਕਟਰ ਰਾਜ ਕੁਮਾਰ ਦੇ ਹੱਥ ਮਜ਼ਬੂਤ ਕਰਨੇ ਆ, ਆਓ ਸਾਰੇ ਕਾਂਗਰਸ ਪਾਰਟੀ ਦੀ ਸਰਕਾਰ ਬਣੀਏ। ਵਿਧਾਨ ਸਭਾ ਹਲਕਾ ਨੌਰ ਦੇ ਇਲਾਕੇ ਮੁਸਤਫਾਬਾਦ ਵਿਖੇ ਕਾਂਗਰਸ ਉਮੀਦਵਾਰ ਗੁਰਜੀਤ ਸਿੰਘ ਗੋਸ਼ਲਾ ਦੇ ਹੱਕ 'ਚ ਚੋਣ ਸਭਾ ਕੀਤੀ ਗਈ।
ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਵੱਡੀ ਜਿੱਤ ਪ੍ਰਦਾਨ ਕਰਨ ਤਾਂ ਜੋ ਲੋਕਾਂ ਦੀ ਆਵਾਜ਼ ਸੰਸਦ ਵਿੱਚ ਚੁੱਕ ਸਕਣ। ਉਹਨਾਂ ਆਖਿਆ ਕਿ ਵਿਕਾਸ ਹੀ ਕਾਂਗਰਸ ਦਾ ਮੁੱਖ ਟੀਚਾ ਹੈ। ਇਸ ਮੌਕੇ ਤੇ ਵਿਧਾਇਕ ਸੁਨੀਲ ਦੱਤੀ ਨੇ ਵੀ ਵਿਚਾਰ ਸਾਂਝੇ ਕੀਤੇ। ਸਾਬਕਾ ਵਿਧਾਇਕ ਜੁਗਲ ਕਿਸ਼ੋਰ ਸ਼ਰਮਾ, ਸਾਬਕਾ ਚੇਅਰਮੈਨ ਉਪਕਾਰ ਸਿੰਘ ਸੰਧੂ, ਕੌਂਸਲਰ ਸਮੀਰ ਦੱਤਾ, ਸਾਬਕਾ ਕੌਂਸਲਰ ਅਸ਼ਵਨੀ ਪੱਪੂ ਸਮੇਤ ਕਈ ਲੋਕ ਮੌਜੂਦ ਸਨ। चाहे गुरु नानक देव हस्पताल का सी, चाहे रेलवे स्टेशन का सी, चाहे फ्लाइटां का सी, चाहे बार्डर के उत्ते जो लड़ाई लगन रही सी लगी सी, ते दो रातां औजला साहब आप उत्थे बार्डर ते जाके सुते। इस तरह कोई भी ਤੁਹਾਡੀ ਕਿਸੇ ਕਿਸਮ ਦੀ ਸਮੱਸਿਆ ਤੁਹਾਡੇ ਮੁੱਦਿਆਂ ਨੂੰ ਪਾਰਲੀਮੈਂਟ ਦੇ ਵਿੱਚ ਉਠਾਉਂਦੇ ਰਹੇ ਆ। ਉਜਲਾ ਸਾਹਿਬ ਨੂੰ, ਦੱਸੀ ਸਾਹਿਬ ਨੂੰ ਹਾਕਾ ਵਾ ਕਿ ਕੌਂਸਲਰ ਇਹੀ ਆ ਨੀਰੂ ਕੌਂਸਲਰ ਦਾ ਸ਼ੋਅ ਸਮਾਰਟਫੋਨ ਤੁਹਾਨੂੰ ਦੇਣੇ ਆ। ਇਲੈਕਸ਼ਨ ਤੋਂ ਬਾਅਦ ਜਿਹੜੇ ਵਾਅਦੇ ਕੀਤੇ ਕੈਪਟਨ ਸਾਹਿਬ ਨੇ, ਨੌਕਰੀਆਂ ਦੇਣੀਆਂ ਆ। ਅਸੀਂ ਹਰ ਜਗ੍ਹਾ 'ਤੇ ਉਹ ਕੰਮ ਕਰਨਾ ਜਿਹੜੇ ਵਾਅਦੇ ਕੀਤੇ ਨੇ ਆਪਣੇ ਇਲੈਕਸ਼ਨ ਦੇ ਵਿੱਚ। ਕਾਂਗਰਸ ਪਾਰਟੀ ਦਾ ਇਤਿਹਾਸ ਹੈ ਜੀ, ਜਿਹੜੇ ਵਾਅਦੇ ਕੀਤੇ ਨੇ ਮੈਨੀਫੈਸਟੋ ਵਿੱਚ, ਚੁਣਾਵੀ ਵਾਅਦੇ, ਉਹ ਪੂਰੇ ਕੀਤੇ ਨੇ। ਜਦੋਂ ਮਰਜ਼ੀ ਤੁਸੀਂ ਪਤਾ ਕਰ ਲਿਓ, ਇਹਨਾਂ ਦਾ ਦੇਖ ਲਿਓ ਜਿਹੜੇ ਮੋਦੀ ਸਾਹਿਬ ਨੇ ਕੀਤੇ ਨੇ, 5% ਪੂਰੇ ਨਹੀਂ ਕੀਤੇ। ਇੰਨੀਆਂ ਬੇਨਤੀਆਂ ਨੇ ਔਜਲਾ ਸਾਹਿਬ ਅਤੇ ਪੂਰੀ ਸਾਹਿਬ 'ਚ ਫਰਕ ਤੁਸੀਂ ਆਪ ਵੇਖਣਾ ਹੈ। ਔਜਲਾ ਇੱਕ ਬੋਲਣ ਵਾਲਾ ਬੰਦਾ ਜੀ, ਦੇਸੀ ਆਦਮੀ ਹੈ, ਕੋਈ ਬੋਲ ਮਜਾਜ ਨਹੀਂ। ਐਡਾ ਵੱਡਾ ਮੈਂਬਰ ਪਾਰਲੀਮੈਂਟ, ਜਾ ਕੇ ਵੇਖੋ ਮਾਤਾ ਜੀ ਕੰਮ ਕਰਨ ਦੇ ਆ। ਸੁੱਖ ਛੋਟਾ ਭਰਾ ਸਾਡਾ ਉੱਥੇ ਬੈਠਾ ਹੈ ਔਰ ਔਜਲਾ ਸਾਹਿਬ ਬੈਠੇ, ਸਾਰਾ ਪਰਿਵਾਰ ਕੰਮ ਕਰਦਾ ਜਿਸ ਤਰ੍ਹਾਂ ਮੇਰਾ ਪਰਿਵਾਰ ਸਾਰੇ ਲੱਗੇ। ਆਪਾਂ ਅਸੀਂ ਸਾਰੇ ਤੁਹਾਡੇ ਵਿੱਚ ਹਾਂ, ਜਿੰਨੇ ਮਰਜ਼ੀ ਕੰਮ ਕਰਾਓ ਸਾਡੇ ਕੋਲੋਂ, ਜਿੰਨੇ ਮਰਜ਼ੀ ਕੰਮ ਕਰਾਓ। ਐਤਕੀ 3 ਨੰਬਰ 'ਤੇ ਬਟਨ 'ਤੇ ਭਾਅ ਜੀ 3 ਨੰਬਰ 'ਤੇ ਬਟਨ 'ਤੇ ਸੁਣਿਓ, ਐਤਕੀ 3 ਨੰਬਰ 'ਤੇ ਹੱਥ ਦਾ ਨਿਸ਼ਾਨ ਦਾ ਬਟਨ ਜੇ, ਅਤੇ ਆਵਾਜ਼ ਇਹ ਆਉਂਦੀ ਐਤਕੀ 3 ਲੱਖ 'ਚ ਜਿੱਤਣਾ ਜੇ, ਅਤੇ ਤੁਹਾਡੀ ਆਵਾਜ਼ ਰੱਬ ਦੀ ਆਵਾਜ਼ ਜੇ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੀ ਚੋਣ ਮੁਹਿੰਮ ਨੂੰ ਵੱਡਾ ਹੁਲਾਰਾ ਦਿੱਤਾ। ਤੁਹਾਨੂੰ ਮੈਂ ਦੱਸਦੇ ਹਾਂ, ਪਿਛਲੀ ਵਾਰੀ 2 ਲੱਖ 'ਤੇ ਜਿੱਤੇ ਅਤੇ 1.5 ਲੱਖ ਭਾਜੀ ਪਕਾਰ ਹੋਣਾ ਵੀ ਖੜੀ ਸੀ ਵੋਟ, ਜਿਹੜੀ ਤੁਸੀਂ ਚੋਕਣਾ ਪਾਈ ਸੀ, ਜਿਹੜੀ ਮੈਂ ਕਹਿੰਦੀ ਤੁਸੀਂ ਇਹਨਾਂ ਨੂੰ ਪਾਈ ਸੀ। ਐਤਕੀ 3.5 ਤੇ ਤੁਸੀਂ ਕਰ ਦੇਣੀ ਹੈ ਅਤੇ ਬਾਕੀ ਫਿਰ ਇਹਨਾਂ ਦਾ ਵੀ ਹਿੱਸਾ ਬਦਲੋ, ਉਹਨਾਂ ਇਹ ਵੀ ਗੁਰੂ ਵਧਾਉਣ। ਹੈਂ ਉਹ ਫਿਰ ਰੱਬ ਜੀ ਫਿਰ ਗੁਰੂ ਫਿਰ ਸਹੀ 3 ਨੰਬਰ ਪਤਨ ਜੇ ਤੁਹਾਡੇ ਦਾਸ ਦਾ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ। ਵਿਧਾਨ ਸਭਾ ਹਲਕਾ ਵੈਸਟ ਦੇ ਵਰਿੰਦਾਵਨ ਗਾਰਡਨ ਕਲੋਨੀ ਵਿਖੇ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਹੱਕ ਵਿੱਚ ਚੋਣ ਮੀਟਿੰਗ ਕੀਤੀ ਗਈ। ਇਸ ਮੌਕੇ ਤੇ ਲੋਕਾਂ ਨੂੰ ਕਾਂਗਰਸ ਦੀਆਂ ਵਿਕਾਸ ਪੱਖੀ ਨੀਤੀਆਂ ਬਾਰੇ ਜਾਗਰੂਕ ਕੀਤਾ ਗਿਆ ਅਤੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਸ਼ਹਿਰ ਦੇ ਵਿਕਾਸ ਲਈ ਕਾਂਗਰਸ ਨੂੰ ਵੋਟ ਦੇਣ। ਇਸ ਮੌਕੇ ਤੇ ਜੀਨਤ ਮਹਿਰਾ, ਵਿਜੇ ਸਿੰਘਾਨੀਆ, ਦੀਪਕ ਭਾਟੀਆ, ਕਾਬੁਲ ਸਿੰਘ ਸਮੇਤ ਵੱਡੀ ਗਿਣਤੀ 'ਚ ਲੋਕ ਮੌਜੂਦ ਸਨ। ਮੈਂ ਆ ਵੀ ਗੱਲ ਤੁਹਾਨੂੰ ਸਰੂਪੀ ਦੀ ਵੀ ਦੱਸਦਾ, ਮੈਂ ਇੱਥੇ ਏਕਤਾ ਬਹੁਤ ਜ਼ਿਆਦਾ ਹੈ ਅਤੇ ਜੋ ਇੱਕ ਬੇਨਤੀ ਕਰਦੇ ਸਾਰਿਆਂ ਨੂੰ ਅਤੇ ਸਾਰੇ ਹੀ ਉਹ ਬੇਨਤੀ ਪ੍ਰਵਾਨ ਕਰਦੇ ਆ। ਕੋਈ ਇੱਥੇ ਮਤਲਬ ਕਿ ਸਾਡਾ ਕੋਈ ਬੋਧੇ ਧਿਰ ਨਹੀਂ ਹੈਗਾ, ਜੋ ਸਾਰੇ ਮੀਟਿੰਗ ਕਰ ਲਈ ਕਿਹੜਾ ਕਿਹੜੀ ਪਾਰਟੀ ਨੂੰ ਬਿਲੋਂਗ ਕਰਦਾ, ਇੱਥੇ ਸਭ ਬੰਦੇ ਪਾਰਟੀ ਭੁੱਲ ਜਾਂਦੇ ਆ ਅਤੇ ਜਦੋਂ ਇੱਕ ਹੋ ਕੇ ਉਹ ਬੰਦੇ ਦੀ ਮੌਤ। ਕੋਈ ਵੀ ਧਰਮ ਇਹੋ ਜਿਹਾ ਜਿਹੜਾ ਪਿਆਰ ਕਰਨਾ ਨਹੀਂ ਸਿਖਾਉਂਦਾ, ਇੱਕ ਵੀ ਨਹੀਂ ਹੈਗਾ। ਸਿਰਫ ਜਿਹੜੇ ਅੱਗੇ ਆਗੂ ਲੱਗ ਜਾਂਦੇ ਆ ਉਹ ਫਿਰ ਆਪਣੇ ਮੁਤਾਬਕ ਅਰਥ ਕੱਢ ਕੱਢ ਕੇ ਨਫ਼ਰਤਾਂ ਭਰਦੇ ਨੇ ਕਈ ਚੀਜ਼ਾਂ ਦੀਆਂ, ਅਤੇ ਧਰਮ ਦੀ ਆੜ 'ਚ ਰਾਜਨੀਤੀ ਚਲਾਉਂਦੇ ਨੇ। ਸੰਵਿਧਾਨਿਕ ਤੌਰ 'ਤੇ ਜੇ ਰਾਜਨੀਤਿਕ ਚਲਾਉਣ ਅਧਿਕਾਰਾਂ ਦੀ ਰੱਖਿਆ ਕਰਨ ਬੰਦੇ ਦੇ ਤਾਂ ਕੋਈ ਮਸਲਾ ਹੈ ਹੀ ਨਹੀਂ ਗਾ। MP MLA ਬਣੇ ਕਾਹਦੇ ਵਾਸਤੇ? MP MLA ਬਣੇ ਆ ਜੇ ਕੋਈ ਥਾਣੇ 'ਚ ਨਿਆਂ ਨਹੀਂ ਮਿਲ ਰਿਹਾ, ਕਿਸੇ ਡਿਪਾਰਟਮੈਂਟ 'ਚ ਪ੍ਰੋਬਲਮ ਹੈ, ਸਾਡਾ ਫਰਜ਼ ਬਣਦਾ ਇਹਨੂੰ ਇਨਸ਼ੋਰ ਕਰਨਾ ਪਈ। ਇਹ ਗਲਤ ਨਹੀਂ ਹੋਣਾ ਚਾਹੀਦਾ। ਜਿੱਦਾਂ ਮੈਂ ਗੁਰੂ ਨਾਨਕ ਦੇਵ ਹਸਪਤਾਲ ਕੀਤਾ, ਤੁਸੀਂ ਬਾਹੋਂ ਫੜ ਲਓ, ਤੁਸੀਂ ਘਰ ਆ ਜਾਓ, ਤੁਸੀਂ ਜਿੱਥੇ ਮਰਜ਼ੀ ਆਓ, ਤੁਹਾਡਾ ਘਰ ਆ। ਪਰਿਵਾਰਿਕ ਤਾਂ ਆਪਣੇ ਬੜੀ ਸਾਂਝਾਂ ਨੇ ਕਈਆਂ ਨਾਲ ਬਹੁਤ ਜ਼ਿਆਦੀਆਂ, ਅਤੇ ਹੁਣ ਸਿਰਫ 19 ਤਰੀਕ ਆ, ਦਿਨ 3-4 ਰਹਿ ਗਏ ਨੇ। ਦੇਖੋ ਪੁਰੀ ਸਾਹਿਬ ਵੀ ਆਏ ਨੇ, ਮੈਂ ਤਾਂ ਉਹਨਾਂ ਨੂੰ ਕਿਹਾ ਪੁਰੀ ਸਾਹਿਬ ਆਪਾਂ ਮੁੱਦਿਆਂ 'ਤੇ ਗੱਲ ਕਰੀਏ, ਤੁਸੀਂ ਵਿਅਕਤੀਗਤ ਹਮਲੇ ਕਰੀ ਜਾਂਦੇ ਨੇ।
ਵਿਅਕਤੀਗਤ ਹੋਣੇ ਨਾਲ ਕੁਝ ਨਹੀਂ ਫਰਕ ਪੈਣਾ। ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਗੋਸ਼ਟਾ ਨੇ ਵਿਧਾਨ ਸਭਾ ਹਲਕਾ ਮਜੀਠਾ ਦੇ ਵੱਖ ਵੱਖ ਪਿੰਡਾਂ ਦਾ ਦੌਰਾ ਕਰਕੇ ਵੋਟਰਾਂ ਨਾਲ ਮੁਲਾਕਾਤ ਕੀਤੀ। ਉਹਨਾਂ ਲੋਕਾਂ ਨੂੰ ਕਾਂਗਰਸ ਦੇ ਏਜੰਡੇ ਤੋਂ ਜਾਣੂ ਕਰਾਉਂਦਿਆਂ ਲੋਕਾਂ ਤੋਂ ਚੋਣਾਂ ਵਿੱਚ ਸਮਰਥਨ ਕਰਨ ਦੀ ਅਪੀਲ ਕੀਤੀ। ਇਸ ਮੌਕੇ ਤੇ ਲੋਕਾਂ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ। ਚੋਣ ਮੀਟਿੰਗ ਨੂੰ ਪੰਜਾਬ ਕਾਂਗਰਸ ਦੇ ਜਨਰਲ ਸਕੱਤਰ ਸੁਖਜਿੰਦਰ ਰਾਜ ਸਿੰਘ ਲਾਲੀ ਨੇ ਵੀ ਸੰਬੋਧਨ ਕੀਤਾ। ਸਤਨਾਮ ਸਿੰਘ, ਨਿਰਮਲ ਸਿੰਘ ਸਮੇਤ ਵੱਡੀ ਗਿਣਤੀ 'ਚ ਲੋਕ ਮੌਜੂਦ ਸਨ। ਹਰ ਪੱਖ ਦੀ, ਹਰ ਫਿਰਕੇ ਦੀ, ਬਰਾਬਰ ਦੀ ਆਵਾਜ਼ ਬੁਲੰਦ ਕਰਾਂਗੇ। ਕਾਂਗਰਸ ਪਾਰਟੀ ਹੈ ਜਿਹੜੀ ਸੈਕੂਲਰ ਪਾਰਟੀ ਹੈ, ਜਿਹੜੀ ਸਾਰੇ ਧਰਮਾਂ ਦਾ, ਸਾਰੇ ਫਿਰਕਿਆਂ ਦਾ ਬਰਾਬਰ ਅਧਿਕਾਰ ਉਹਨਾਂ ਨੂੰ ਦਿੰਦੀ ਹੈ ਔਰ ਉਹਨਾਂ ਦਾ ਮਾਣ ਸਤਿਕਾਰ ਰੱਖਦੀ ਹੈ। ਮੈਨੂੰ ਆਸ ਆ ਤੇ ਮੈਂ ਇੱਕ ਬੇਨਤੀ ਕਰੂੰਗਾ, ਹੱਥ ਜੋੜ ਕੇ ਤਗੜੇ ਹੋ ਕੇ ਵੋਟਾਂ ਪਾਇਓ। ਦਿਨ ਤੋਂ ਬਾਅਦ ਰਾਤ ਪੈਂਦੀ, ਰਾਤ ਤੋਂ ਬਾਅਦ ਦਿਨ ਚੜ੍ਹਦਾ ਆ, ਇਹ ਕੁਦਰਤ ਦੇ ਅਸੂਲ ਨੇ। ਸ਼ਾਨ ਦੇ ਨਾਲ ਮਜੀਠੇ ਜਿਤਾ ਕੇ ਗੱਲੋ, ਮੇਰਾ ਤੁਹਾਡਾ ਵਾਅਦਾ, ਤੁਹਾਨੂੰ ਖਾਸ ਧਿਆਨ ਵੀ ਦਿੱਤਾ ਜਾਏਗਾ ਵੱਡੇ ਪ੍ਰੋਜੈਕਟਾਂ ਦੀ। ਆਸ ਕਰਾਂਗੇ ਸਕੂਲਾਂ ਹਸਪਤਾਲਾਂ ਦੀ ਹਾਲਤ ਠੀਕ ਕਰਦੇ ਹੋਏ ਉਹ ਵੀ ਜ਼ਰੂਰ ਇੱਥੇ ਲੈ ਕੇ ਆਵਾਂਗੇ। ਆਪ ਸਭ ਦਾ ਬਹੁਤ ਧੰਨਵਾਦ। ਵਿਧਾਨ ਸਭਾ ਹਲਕਾ ਈਸਟ ਵਿਖੇ IDH ਮਾਰਕੀਟ ਬੱਸ ਸਟੈਂਡ ਵਿਖੇ ਕਾਂਗਰਸ ਉਮੀਦਵਾਰ ਗੁਰਜੀਤ ਸਿੰਘ ਗੋਸ਼ਟਾ ਦੇ ਹੱਕ ਵਿੱਚ ਚੋਣ ਮੀਟਿੰਗ ਕੀਤੀ ਗਈ। ਉਹਨਾਂ ਆਖਿਆ ਕਿ ਇਸ ਚੋਣਾਂ ਵਿੱਚ ਅੰਮ੍ਰਿਤਸਰ ਸ਼ਹਿਰ ਦਾ ਵਿਕਾਸ ਮੁੱਖ ਮੁੱਦਾ ਹੈ ਅਤੇ ਲੋਕ ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰਨ। ਇਲਾਕੇ ਦੇ ਲੋਕਾਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਜ਼ਿਲ੍ਹਾ ਕਾਂਗਰਸ ਦੀ ਪ੍ਰਧਾਨ ਜਤਿੰਦਰ ਸੋਨੀਆ ਨੇ ਵੀ ਸੰਬੋਧਨ ਕਰਦਿਆਂ ਲੋਕਾਂ ਤੋਂ ਕਾਂਗਰਸ ਦੇ ਹੱਕ 'ਚ ਸਮਰਥਨ ਮੰਗਿਆ। ਵੱਡੀ ਗਿਣਤੀ 'ਚ ਲੋਕ ਮੌਜੂਦ ਸਨ। ਚਾਹੇ 10 ਮਿੰਟ ਲਈ ਪਹੁੰਚਣ, 15 ਮਿੰਟ ਲਈ ਪਹੁੰਚਣ, ਕੋਸ਼ਿਸ਼ ਕਰਦੇ ਆ ਕਿ ਜਿਨ੍ਹਾਂ ਨੂੰ ਮੈਂ ਟਾਈਮ ਦਿੱਤਾ ਮੈਂ ਜਾ ਕੇ ਉਹਨਾਂ ਦੇ ਵਿੱਚ ਇੱਕ ਵਾਰੀ ਜ਼ਰੂਰ ਉਹਨਾਂ ਨੂੰ ਮਿਲਾਂ। ਸੋ ਸਾਥੀਓ, ਔਜਲਾ ਸਾਹਿਬ ਜਿੱਤੇ ਹੋਏ ਆ, ਲੇਕਿਨ ਇਹ ਜਿਹੜੀ ਜਿੱਤ ਹੈ ਇਤਿਹਾਸਿਕ ਜਿੱਤ ਹੋਣੀ ਚਾਹੀਦੀ ਹੈ। ਇਤਿਹਾਸਿਕ ਜਿੱਤ ਬਣਾਉਣੀ ਹੈ ਅਸੀਂ ਸਾਰਿਆਂ ਨੇ ਰਲ ਕੇ। ਫੈਸਲਾ ਤੁਸੀਂ ਕਰਨਾ, ਇੱਕ ਇੱਕ ਕੀਮਤੀ ਵੋਟ ਜਿੱਥੇ ਆਪਣਾ ਪਾਉਣਾ ਹੈ। ਤੁਹਾਡੇ ਕੋਲ ਇੱਕ ਇੱਕ ਦੁਕਾਨਦਾਰ ਦੇ ਕੋਲ 10-10 ਇੰਪਲੋਈਜ਼ ਕੰਮ ਕਰਦੇ ਆ, ਤੁਹਾਡਾ ਪ੍ਰਚਾਰ ਦੁਕਾਨਾਂ ਦੇ ਵਿੱਚ ਬੈਠੇ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਸਾਡੀ ਇਹ ਜਿਹੜੀ ਸਾਨੂੰ 3 ਨੰਬਰ ਦਾ ਇੱਕ ਕਹਿੰਦੇ ਨਾ ਲੱਕੀ ਨੰਬਰ 3, ਸਾਨੂੰ ਲੱਕੀ ਨੰਬਰ 3 ਮਿਲਿਆ। ਦੇਖੋ, ਪੰਜਾਬ ਸਰਕਾਰ ਨਹੀਂ ਕੰਮ ਕਰੇਗੀ, ਕਟਹਿਰੇ 'ਚ ਖੜੀ ਕਰਾਂਗੇ, ਮੈਂ ਵੀ ਤੁਹਾਡੇ ਨਾਲ ਹੈ, ਫਿਕਰ ਨਾ ਕਰੋ। ਪਰ ਪੰਜਾਬ ਸਰਕਾਰ ਕੰਮ ਕਰ ਰਹੀ ਹੈ। ਹੁਣ ਇੱਕ ਚੋਣ ਮੈਨੀਫੈਸਟੋ ਆ, ਤੁਸੀਂ ਵੀ ਫਰਜ਼ ਕਰੋ। ਇੱਕ ਪਰਿਵਾਰ ਆ, ਉਹ ਘਰ ਸ਼ੁਰੂ ਕਰਦਾ ਆ, ਉਹਦੀ ਪਲੈਨ ਹੁੰਦੀ ਹੈ 4-5 ਸਾਲ 'ਚ, ਅਤੇ ਵੋਟ ਪਾਉਣ ਜ਼ਰੂਰ ਜਾਓ। ਜਿਹੜੀ ਭੈਣ ਨੇ ਗੱਲ ਕਹੀ ਆ ਵੀ ਬੰਦੇ ਕਈ ਵਾਰੀ ਕਾਹਲੀ ਕਰ ਜਾਂਦੇ ਆ ਵੀ ਜਿੱਤ ਜਾਣਾ ਯਾਰ, ਉਹਦੀ ਕੋਈ ਗੱਲ ਨਹੀਂ, 2 ਘੱਟ ਪੈ ਜਾਣਗੀਆਂ, ਨਹੀਂ ਹੋ ਸਕਦਾ, ਲੱਖ 2 ਲੱਖ ਨੇ ਹੋਰ ਵੀ ਇੱਦਾਂ ਦਾ ਸੋਚ ਕੇ ਰੱਖਿਆ। ਉਹਨਾਂ ਵੀ ਬੁਰੀ ਕਵੇਅਰ ਹੋਇਆ ਕਿ ਅੰਮ੍ਰਿਤਸਰ, ਉਹਨੂੰ ਪਤਾ ਲੱਗਣਾ ਚਾਹੀਦਾ। ਉਹਨੂੰ ਹੀ ਨਹੀਂ ਗਾਹ ਰਾਜਨੀਤਿਕ ਪਾਰਟੀਆਂ ਨੂੰ ਲੋਕਲ ਲੀਡਰ ਪੈਦਾ ਕਰਨੇ ਪੈਣਗੇ। ਇਹ ਗੱਲ, ਇਹ ਮੈਸੇਜ ਦੇਣਾ ਤੁਸੀਂ, ਤੁਸੀਂ ਪੈਰਾਸ਼ੂਟ ਟ੍ਰੇਨਰ ਭੇਜੋ ਔਰ ਇੱਕ ਮੈਸੇਜ ਦੇਣਾ ਆ ਇਹ ਸਾਰੀਆਂ ਪਾਰਟੀਆਂ ਨੇ ਜਾਊਗਾ ਕਿ ਲੋਕਲ ਲੀਡਰ ਪੈਦਾ ਕਰੋ ਜਿਹੜਾ ਲੋਕਾਂ ਨੂੰ ਸਮਝਦਾ ਹੋਵੇ, ਲੋਕਾਂ ਦੀ ਹਾਵ ਭਾਵ ਜਾਣਦਾ ਹੋਵੇ। ਤੁਸੀਂ ਸਾਡੇ ਦੇ ਲੀਡਰ ਥੋਪਿਆ ਨਾ ਕਰੋ। ਲੀਡਰ ਸਮੇਂ ਨਾਲ ਪੈਦਾ ਹੁੰਦੇ ਆ, ਲੀਡਰ ਝੱਕ ਦਿੱਤੇ ਨਹੀਂ ਬਣਦਾ ਕੋਈ ਵੀ। ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਗੋਸ਼ਟਾ ਦੇ ਹੱਕ ਵਿੱਚ ਵਿਧਾਇਕ ਸੁਨੀਲ ਦੱਤੀ ਵੱਲੋਂ ਵਿਧਾਨ ਸਭਾ ਹਲਕਾ ਨੌਰਥ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਇਸ ਸੰਬੰਧ 'ਚ ਸ਼੍ਰੀ ਦੱਤੀ ਨੇ ਵਾਰਡ ਨੰਬਰ 15 ਅਤੇ 19 ਵਿਖੇ ਚੋਣ ਸਭਾ ਨੂੰ ਸੰਬੋਧਨ ਕੀਤਾ ਅਤੇ ਕਾਂਗਰਸ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ। ਸਾਬਕਾ ਕੌਂਸਲਰ ਯੋਗਿੰਦਰ ਪਾਲ ਟਿੰਗਰਾ, ਅਦਿੱਤਿਆ ਦੱਤੀ, ਅਨੇਕ ਸਿੰਘ, ਵਿਕਰਮ ਸ਼ਾਰਦਾ ਸਮੇਤ ਕਈ ਲੋਕ ਮੌਜੂਦ ਸਨ। ਇਲਾਕੇ ਦੇ ਵਿੱਚ ਇੱਕ ਪਾਸੇ 2 ਉਮੀਦਵਾਰ ਹੈ ਜਿਹੜਾ ਤੁਹਾਡਾ ਲੋਕਲ ਹੈ, ਜਿਹਨੇ ਤੁਹਾਡੇ ਕੋਲ 24 ਘੰਟੇ ਰਹਿਣਾ, ਔਰ ਦੂਜੇ ਪਾਸੇ 2 ਉਮੀਦਵਾਰ ਹੈ ਜਿਹੜਾ ਬਾਹਰੋਂ ਆਇਆ, ਅਗਰ ਉਹ ਜਿੱਤ ਗਿਆ ਤਾਂ ਉਹਨੇ ਬਾਹਰ ਫਿਰ ਚਲੇ ਜਾਣਾ। ਇਸ ਕਰਕੇ ਆਪਾਂ ਉਸ ਬੰਦੇ ਨੂੰ ਚੁਣੀਏ ਜਿਹਨੇ ਤੁਹਾਡੇ ਨਾਲ ਦੁੱਖ ਸੁੱਖ ਦਾ ਸਾਥੀ ਬਣਨਾ, ਜਿਹਨੇ ਤੁਹਾਨੂੰ ਕੋਈ ਕੰਮ ਪੈ ਗਿਆ ਉਹ ਤੁਹਾਡੇ ਕੋਲ ਇੱਥੇ ਭੱਜਾ ਆਏਗਾ। ਔਰ ਇਸ ਕਰਕੇ ਤੁਸੀਂ 5 ਸਾਲ ਮੋਦੀ ਦੀ ਵੀ ਸਰਕਾਰ ਦੇਖੀ ਹੈ। ਦੇਖੋ, ਗੱਲ ਇਹ ਆ, ਤੁਸੀਂ ਆਪਣੀ ਵੋਟ
ਦਾ ਇਸਤੇਮਾਲ ਬੜੀ ਸੂਝਵਾਨ ਤੇ ਮਤਦਾਨ ਦਾ ਮਤਲਬ ਮਤ ਨਾ ਕਰਨਾ ਹੈ ਇਸ ਕਰਕੇ ਕਿ ਹਿੰਦੁਸਤਾਨ ਦੀ ਸਰਕਾਰ ਬਣਾਉਣ ਜਾ ਰਹੇ ਹੋ ਤੁਸੀਂ ਤੁਹਾਡੀਆਂ ਵੋਟਾਂ ਰਾਹੀਂ ਸਰਕਾਰਾਂ ਬਣਦੀਆਂ ਨੇ ਤੁਹਾਡੀਆਂ ਵੋਟਾਂ ਰਾਹੀਂ ਸਰਕਾਰਾਂ ਗਿਰਦੀਆਂ ਨੇ ਇਹ ਹੱਕ ਤੁਹਾਨੂੰ ਕਾਂਗਰਸ ਪਾਰਟੀ ਨੇ ਦਿੱਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਅਸੀਂ ਡਟ ਕੇ ਜਿੱਤਾਂਗੇ ਤੁਹਾਡੇ ਸਹਿਯੋਗ ਦੇ ਨਾਲ ਆਪਣੀ ਵੋਟ ਖਰਾਬ ਨਹੀਂ ਕਰਨੀ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਗੋਸ਼ਟਾ ਦੇ ਹੱਕ ਵਿੱਚ ਵਾਰਡ ਨੰਬਰ 4 ਵਿਖੇ ਚੋਣ ਮੀਟਿੰਗ ਕੀਤੀ ਗਈ ਵਿਧਾਇਕ ਸੁਨੀਲ ਦੱਤੀ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸਰਦਾਰ ਗੁਰਜੀਤ ਸਿੰਘ ਗੋਸ਼ਟਾ ਨੂੰ ਵੱਡੇ ਬਹੁਮਤ ਨਾਲ ਜੇਤੂ ਬਣਾਉਣ ਤਾਂ ਜੋ ਸਰਦਾਰ ਔਜਲਾ ਲੋਕਾਂ ਦੀ ਆਵਾਜ਼ ਸੰਸਦ ਵਿੱਚ ਚੁੱਕ ਸਕਣ ਇਸ ਮੌਕੇ ਤੇ ਕੌਂਸਲਰ ਹਰਪਨਦੀਪ ਸਿੰਘ ਗੋਸ਼ਟਾ ਵਿਸ਼ਾਲ ਸ਼ਰਮਾ ਸੁਖਰਾਜ ਸਮੇਤ ਕਈ ਲੋਕ ਮੌਜੂਦ ਸਨ एमपी साहब की इलेक्शन है सरदार गुरजीत सिंह औजला जो कांग्रेस कैंडीडेट है तो उन्होंने मुकाबले हरदीप पुरी जी आए जो बीजेपी अकाली दल के कैंडीडेट आ मोदी उन्होंने की किया जो ये आए है जो अकाली बीजेपी सरकार आई है जिन्ना यूथ है भावे चंगा हो गरीब हो सारे सोचते हैं कि बाहर भाजीए कोई कोई किसी तरह कोई लोन लैके जाता जो कारोबति है वह भी अपने पैसे कहते कि बाहर इनवैसट कर दिए यहोजी सरकार का हाल करता हुआ वा अमृतसर गुरु की नगरी खेलने वाली कोई ग्राउंड नहीं है इंटरनेशनल लेवल की तगड़े हो हरपन तत्ती ओजला विदेशी जो है ना प्रवासी पंछी पुरी साहब इन्हों जरा जवाब देना आप अपील की गई इकबाल सिंह शहरी समेत वड्डी गिनती च लोग मौजूद सन ममता दत्ता ने वार्ड नंबर 11 की कृपाल कलोनी का दौरा करके लोक सभा हलका अमृतसर तो कांग्रेस के उम्मीदवार गुरजीत सिंह गोजला के हक में चोन प्रचार किया और कांग्रेस के हक में समर्थन की अपील की रवि दत्ता वरियाम सिंह महक प्रधान समेत कई लोग मौजूद सन मैं अज अपनी वार्ड नंबर 11 के कृपाल कलोनी के असी अज सवेरे 7 बजे से असी डोर टू डोर कर रहे हैं और बड़ा ही सब उत्साह है क्योंकि सबनों पता है कि कांग्रेस पार्टी कैसी पार्टी है जिहड़ी हर वर्ग की दुख सुख की साथी है और हर एक का ध्यान रखती है और खास करके साडे मुख्यमंत्री कैप्टन अमरिंदर सिंह जी ने भी जी सा रिजर्वेशन की है भैन साड़ियाँ भी बहुत उत्साहित ने 50% जी और बाकी भी जो जो साढ़े सारे पंजाब को खुशहाल असं देखना चाहते हैं उन्होंने वेखते हुए देखो सारे तुम भी साढ़े नाल देख ही रहे हो कि सवेर की असी डोर टू डोर कर रहे हैं और सारिया के बहुत ज़्यादा उत्साह है कि वध तो वध वोट पा के जेडे साडे इस अपने अमृतसर के कैंडीडेट ने गुरजीत सिंह औजला जी असी उन्होंने वध तो वध लीड के नाल इतों जिता के अपने मुख्यमंत्री साहब के जेडे हथ मजबूत करने